ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਵੀਰ ਜੀ ਅਸੀਂ ਪਿੰਡ ਰਜਾਦਾ ਜ਼ਿਲ੍ਹਾ ਗੁਰਦਾਸਪੁਰ ਦੇ ਰਹਿਣ ਵਾਲੇ ਹਾਂ। ਅਸੀਂ ਪਹਿਲਾਂ ਵੀ ਜੋ ਕਿ 7 ਗੁਰਦੁਆਰਾ ਸਾਹਿਬ ਧਾਰਮਿਕ ਸਥਾਨਾਂ ਤੋਂ ਹੋ ਗਏ ਹਾਂ ਅਤੇ ਸਾਡਾ ਦੌੜ ਲਾਉਣ ਦਾ ਮਕਸਦ ਇਹੀ ਆ ਕਿ ਜਿਹੜਾ ਵੀ ਛੇਵਾਂ ਦਰਿਆ ਪੰਜਾਬ ਦੀ ਧਰਤੀ 'ਤੇ ਨਸ਼ਿਆਂ ਦਾ ਵਗ ਰਿਹਾ ਵਾ ਉਹਨੂੰ ਕਿਸੇ ਵੀ ਤਰੀਕੇ ਨਾਲ ਰੋਕਿਆ ਜਾ ਸਕੇ ਅਤੇ ਆਉਣ ਵਾਲੀ ਜਿਹੜੀਆਂ ਨਸਲਾਂ ਵਾ ਪੀੜ੍ਹੀਆਂ ਵਾ ਉਹਨਾਂ ਨੂੰ ਜੋ ਕਿ ਨਸ਼ਿਆਂ ਤੋਂ ਬਚਾਇਆ ਜਾ ਸਕੇ। ਠੀਕ ਹੈ ਵੀਰ ਜੀ, ਅਤੇ ਕਿੰਨੇ ਕਿਲੋਮੀਟਰ ਦੌੜ ਲੱਗ ਜਾਂਦੀ ਵੀਰ ਜੀ? ਵੀਰ ਜੀ ਸਾਡੇ ਪਿੰਡ ਤੋਂ ਵੀ ਜ਼ਿਆਦਾ ਤੋਂ 30 ਕਿਲੋਮੀਟਰ ਬਣਦੀ ਜੇ। ਹਾਂਜੀ, ਅਤੇ ਜਿਵੇਂ ਕਿ ਪਹਿਲਾਂ ਵੀ ਬਾਬਾ ਬਕਾਲਾ ਸਾਹਿਬ ਸਾਡੇ ਪਿੰਡ ਤੋਂ 44 ਕਿਲੋਮੀਟਰ ਦੂਰ ਸੀਗਾ। ਹਾਂਜੀ, ਰਾਮ ਥਮਰ ਸਾਹਿਬ ਜੋ ਕਿ 13 ਕਿਲੋਮੀਟਰ ਸੀਗਾ। ਹਾਂਜੀ, ਅਤੇ ਰਾਜਾ ਰਾਮ ਸਾਹਿਬ ਹਾਂਜੀ ਉਹ ਵੀ 13-14 ਕਿਲੋਮੀਟਰ ਹੈਗਾ ਸੀਗਾ। ਹਾਂਜੀ, ਅਤੇ ਬੁਰਜ ਸਾਹਿਬ 19 ਕਿਲੋਮੀਟਰ ਸੀਗਾ। ਹਾਂਜੀ, ਅਤੇ ਫਲਾਈ ਸਾਹਿਬ ਜੋ 12 ਕਿਲੋਮੀਟਰ ਦੂਰ ਸੀਗਾ। ਹਾਂਜੀ, ਅਤੇ ਘੱਲੂਘਾਰਾ ਸਾਹਿਬ 30 ਕਿਲੋਮੀਟਰ ਦੂਰੀ 'ਤੇ ਸੀ। ਹਾਂਜੀ ਵੀਰ, ਅਤੇ ਅੱਜ ਤੁਸੀਂ ਨਾਗੀਆਣਾ ਸਾਹਿਬ ਪਹੁੰਚੇ ਜੀ? ਹਾਂਜੀ, ਅਤੇ ਨਾਗੀਆਣਾ ਸਾਹਿਬ ਜੋ ਕਿ ਸਾਨੂੰ 29 ਕਿਲੋਮੀਟਰ ਦੂਰੀ 'ਤੇ ਪੈਂਦਾ ਹੈ। ਹਾਂਜੀ, ਅਤੇ ਦੌੜ ਲਾਉਣ ਦਾ ਮਕਸਦ ਇਹੀ ਆ। ਹਾਂਜੀ, ਅਤੇ ਜਿਹੜੀ ਵੀ ਨਸ਼ਿਆਂ ਤੋਂ ਆਉਣ ਵਾਲੀ ਪੀੜ੍ਹੀ ਆ ਜਿਹੜੀ ਉਹਨੂੰ ਬਚਾਇਆ ਜਾ ਸਕੇ। ਠੀਕ ਹੈ ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਇਹ ਜੋ ਨੌਜਵਾਨ ਪਿੰਡ ਰਜਾਦਾ ਨੇੜੇ ਕਾਦੀਆਂ ਜ਼ਿਲ੍ਹਾ ਗੁਰਦਾਸਪੁਰ ਤੋਂ ਆਏ ਹਨ, ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਬਹੁਤ ਹੀ ਵੱਡਾ ਉਪਰਾਲਾ ਹੈ ਜੋ ਇਹਨਾਂ ਨੇ ਆਰੰਭ ਕੀਤਾ ਹੈ। ਇਹਨਾਂ ਦਾ ਉਪਦੇਸ਼ ਬਹੁਤ ਹੀ ਵਧੀਆ ਹੈ ਕਿ ਨੌਜਵਾਨ ਪੀੜ੍ਹੀ ਨੂੰ ਨਸ਼ੇ ਤੋਂ ਬਚਾਇਆ ਜਾ ਸਕੇ ਅਤੇ ਨੌਜਵਾਨ ਪੀੜ੍ਹੀ ਜੋ ਆਪਣਾ ਕੰਮ ਧੰਦੇ ਕਰਨ, ਮਿਹਨਤ ਕਰਨ, ਇਹਨਾਂ ਨੌਜਵਾਨਾਂ ਤੋਂ ਸੇਧ ਲੈਣ ਅਤੇ ਆਪਣਾ ਜਿਹੜਾ ਜੀਵਨ ਆ ਉਹ ਸਫਲ ਕਰਨ, ਗੁਰੂ ਚਰਨਾਂ ਨਾਲ ਜੁੜਨ, ਗੁਰੂ ਘਰ ਨਾਲ ਜੁੜਨ, ਅੰਮ੍ਰਿਤ ਛਕਣ ਅਤੇ ਗੁਰੂ ਵਾਲੇ ਬਣਨ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ।